ऑपरेशन होया कहने घर रख की सेवा करनी है महीना दो महीने आपका घर उठे जाए दस तुसी कह जी गल्ला करी जाने हो जे रिश्तेदार रिश्तेदार दे काम नहीं आऊगा तो फिर होर कौन आऊगा नाले मेरी भूआ तक कनेडे गई हुई है इत्थे मेरा फुफड़ कल्ला आ ते ओनी सेवा करनी किने आ ना भाई ना आपदे फुफड़ दा कोई होर ही हल कर एक ता ओ है कब्बे सुभा दा जदों बोलू पुट्ठा ही बोलू ओदा ता ओ हाल आ मुर्दा बोले कफन पाड़े तुसी चाहे वध कहो चाहे घट कहो फुफड़ जी नूं तां मैं इत्थे ही रखना आ ओ मेरे जदों इन्ने औखे सौखे टाइम च मेरे नाल खड़दे आ तां अज उहनां दी मुश्किल दी घड़ी च मैं उहनां नूं छड्ड दवां कल्या नूं जे उन्होंने हमेशा प्यो बन के मेरे सिर ते हाथ रखिया ता उन्होंने इस धी का हुण कोई फर्ज नहीं ओ रहण दे बेबे दे नाल मत्था मारनू ना गल्ला बातां च इहदे तों ते इहदे फुफड़ तों कौन जित जियो जा बुला ला फुफड़ नूं हैलो हॉस्पिटल तों फोन आ गया हैलो देखो गैवी जी तुसीं अपने फुफड़ जी नूं इत्थों लै जाओ इहनां दा ट्रीटमेंट पूरा हो चुका है ठीक है डॉक्टर साहब असीं इहनां नूं लै जांगे पर तुसीं दो दिन इहनां नूं होर रख लो फीस तां असीं दे ही रहे आ तुसीं दो दिन दी गल करदे हो साडा तां इक घंटा मुश्किल होण दा कढ़ना जे दो दिन इत्थे होर रह गए इहनां नूं साडा अद्धा स्टाफ भजा देना इह की गल करती तुसीं डॉक्टर साहब मेरे फुफड़ जी तां इन्ने साऊ आ उहनां दे तां मूंह च जवान ही है नहीं ठीक है फिर भेज दिओ तुसीं बिल तां असीं पे कीता ही होया देख ला बेबे हस्पताल वालिया ने भी चार दिन भी नहीं चलिया दे फुफड़ नूं तेन गाने मेनु लगता मेरा हल हो गया गोरे गोरे मुखड़े पे काला काला चश्मा जा जवान पहले कैंची चलन लग गई सूट कि लिया तू आड़ा पाया होया बड़ा सोहना है कि लिया सूट सूट तो मेरा बहुत सोहना है कुमार मंडी लिया आया प्योर दा आया पता पूरे 4200 दा आया फुफड़ जी ने जिहड़ियां अखां पाईयां ने ना ये किसी सोहरिया तो सताई हुई नौ दियां पातियां ने अच्छा ताई फिर इहदी निगाह सीधी सूट ते गई आ कोटी तेरी उ
बेबे घर च तू सियानी है, तू घर च वैसे तू वेली बैठी रहनी है, ये अपने पोते नू अपनी पोत नू कुछ समझाया कर कि जिंदगी इदां लड़ लड़ के नहीं लंघदी, प्यार नाल रहा करो। तू बेबे समझाउंदी क्यों नहीं इन्हां नू? मैं नहीं समझाउणा इन्हां नी, लड़ाई तो मैं जी लैणा है। वाह जी वाह वाह, शाबाश शाबाश शाबाश। ਜਿਹੜਾ ਪੰਨੋ ਲਾਲੇ ਦੁਆਣਾ ਹੈ ਉਹੀ ਹਾਲ ਹੈ ਭਾਈ, ਜਿਹੜਾ ਪੰਨੋ ਲਾਲੇ ਜਿਹੜਾ ਪੰਨੋ ਲਾਲੇ। ਉੱਥੇ ਤਾਂ ਸਾਰੇ ਤੁਸੀਂ ਦਵੇ ਫਿਰਦੇ ਹੋ। ਮਾਤਾ ਜੀ, ਬੇਬੇ ਜੀ, ਮੇਰੀ ਵੱਡੀ, ਇਹ ਗੱਲ ਸੁਣ, ਤੇਰੀ ਉਮਰ ਖਾਧੀ, 100 ਸਾਲ ਤੇਰੀ ਉਮਰ ਹੈ, ਰੱਬ ਤੈਨੂੰ 100 ਸਾਲ ਅਜੇ ਹੋਰ ਦੇਵੇ। ਤੂੰ ਇਹਨਾਂ ਬੱਚਿਆਂ ਨੂੰ ਸਮਝਾ, ਤੁਹਾਡਾ ਤਜਰਬਾ ਹੈ, ਤੁਸੀਂ ਜ਼ਿੰਦਗੀ ਦੇ ਚੰਗੇ ਮਾੜੇ ਦਿਨ ਦੇਖੇ ਹੋਏ ਆ, ਘਰ ਕਿੱਦਾਂ ਚੱਲਦੇ ਆ, ਪਿਆਰ ਨਾਲ ਚੱਲਦੇ, ਤੁਸੀਂ ਸਾਰਾ ਕੁਝ ਦੇਖਿਆ ਹੋਇਆ, ਇੰਨੀਆਂ ਮਿਹਨਤਾਂ ਕਰ ਕਰਕੇ ਘਰ ਬਣਾਏ ਆ, ਪੂਰੇ ਨਿਆਣੇ ਤੁਹਾਡੇ ਸਾਹਮਣੇ ਲੜਦੇ, ਤੁਸੀਂ ਸਮਝਾਉਂਦੇ ਕਿਉਂ ਨਹੀਂ? ਸਮਝਾਵਾਂਗਾ ਮੈਂ ਤਾਂ, ਜੇ ਮੈਨੂੰ ਨੀਰਾ ਹੋਵੇ, ਕੱਲੀਆਂ ਮੈਨੂੰ ਤਾਂ ਬਾਜਾਂ ਹੀ ਸੁਣਦੀਆਂ ਨੇ। ਅੱਛਾ ਬੇਬੇ, ਤੈਨਾਂ ਦਾ ਮੱਥਾ ਮਾਰਨਾ ਬੇਕਾਰ ਹੈ, ਹੁਣ ਮੈਂ ਉੱਧਰ ਜਾ ਕੇ ਦੇਖਦਾ। ਚਲੋ ਅੱਛਾ ਬਈ, ਇਹ ਤੌਲੀਆ ਨਹਾ ਧੋ ਕੇ ਨੱਕ ਪੂੰਝ ਕੇ ਇੱਥੇ ਲਿਆ ਕੇ ਸਿੱਟਦਾ, ਰਾਹ ਚਾ ਰਹਿਣੀ ਸੀ, ਗਿੱਲਾ ਤੌੜੀਓ ਮੰਜੇ ਤੇ ਰੱਖਦਾ। ਉਹ ਕੁੜੀ ਹੁਣੇ ਜਿਹੜੀ ਇੱਥੇ ਝਾੜੂ ਮਾਰ ਕੇ ਗਈ, ਸਫਾਈਆਂ ਕਰਕੇ ਗਈ ਹੈ, ਤੁਹਾਨੂੰ ਉਹਦਾ ਮਾਸਾ ਵੀ ਖਿਆਲ ਹੈ ਨਹੀਂ? ਕੁਝ ਆਪ ਵੀ ਹੱਥ ਲਾ ਲਿਆ ਕਰੋ, ਇਹ ਰੱਬ ਨੇ ਦਿੱਤੇ ਕੰਮ ਕਰਨ ਵਾਸਤੇ, ਨੱਕ ਪੂੰਝਣ ਲਈ ਨਹੀਂ ਦਿੱਤੇ ਹੋਏ। ਧੰਨ ਹੈ ਇਹਦੇ ਪੱਪੜਾ ਹੈ, ਕਿਵੇਂ ਸਾਰਿਆਂ ਨੂੰ ਭੱਜ ਭੱਜ ਕੇ ਪੈਂਦਾ। ਚੱਲ ਪਹਿਲਾਂ ਨੂੰ ਟੋਵਲ ਨੂੰ ਤਾਰ ਤੇ ਪਾ ਕੇ ਉਹਨਾਂ ਨੇ ਫੇਰ ਜੇ ਆ ਗਿਆ, ਫਿਰ ਲੈਕਚਰ ਦੇਣਾ, ਕਿਲੋਮੀਟਰ ਲੰਬਾ ਇਹਨੇ ਲੈਕਚਰ ਦੇ ਦੇਣਾ। ਧੀਆ ਕੀ ਕਰਦੀ ਪਈ ਹੈ? ਪੁੱਤਰ ਤੇਰੇ ਬੂਟ ਹੈ ਨਾ? ਹਾਂਜੀ। ਅਤੇ ਆ ਜਿਹੜੀ ਚੀਜ਼ ਨਾ, ਆ ਬਿਮਾਰੀ, ਮੈਨੂੰ ਫੜਾ, ਉੱਠ ਕੇ ਬਾਹਰ ਉੱਠੋ ਉੱਠੋ, ਜਰਾ ਆ ਪਾਲਿਸ਼ ਕਰ। ਮਾਂ ਕੋਲ ਬੈਠੀ ਪਾਲਿਸ਼ ਕਰਨ ਦੀ ਹੈ ਤੇ ਜਨਾਬ ਨਹੀਂ ਲੁੱਟਿਆ। ਕੀ ਹੋ ਗਿਆ ਜੇ ਪਾਲਿਸ਼ ਕਰਤੇ? ਫਿਰ ਕੀ ਹੋ ਗਿਆ? ਸਾਰਾ ਕੰਮ ਉਹਨੇ ਕਰਨਾ, ਆਪਾਂ ਫਿਰ ਕੀ ਕਰਨਾ ਹੈ? ਆਪਣਾ ਕੰਮ ਆਪ ਕਰੋ। ਲਿਆ ਪਾਲਿਸ਼ ਕਿੱਥੇ ਡੱਬੀ, ਫੜਾਓ ਇਹਨੂੰ ਜਰਾ, ਆਪਣਾ ਕੰਮ ਆਪ ਕਰੀਦਾ ਹੁੰਦਾ। ਫਿਰ ਕਿਹੜਾ ਫੁੱਫੜ ਬੋਲਦਾ? ਪਤਾ ਨਹੀਂ ਕਦੋਂ ਜਾਣਾ ਫੁੱਫੜ ਨੇ, ਸਾਰੇ ਘਰ ਦੀ ਐਸੀ ਤੈਸੀ ਕੀਤੀ ਪਈ ਆ। ਇਹ ਭੈਣੇ, ਇਹ ਤੁਹਾਡਾ ਵਿਹਲਿਆ ਬੈਠਿਆ ਤਾਂ ਟਾਈਮ ਪਾਸ ਕਿੱਦਾਂ ਦਾ, ਮੈਨੂੰ ਸਮਝ ਨਹੀਂ ਆਉਂਦੀ। ਇੱਥੇ ਬੈਠੇ ਰਹਿੰਦੇ ਹੋ, ਨਾਲੇ ਮੁੜ ਕੇ ਗੋਡੇ ਦੁਖਦੇ, ਆਹ ਦੁਖਦਾ, ਆਹ ਦਰਦਾ, ਦਰਦਾ ਤਾਂ ਹੀ ਹੁੰਦੇ, ਆਪਾਂ ਸਰੀਰ ਨੂੰ ਹਿਲਾਉਂਦੇ ਨਹੀਂ। ਉਹ ਧੀ ਦੇ ਨਾਲ ਜਾ ਕੇ ਥੋੜ੍ਹਾ ਬਹੁਤਾ ਕੰਮ ਕਰਾਤਾ, ਐਂ ਆਲੂ ਛਿਲਤੇ, ਪਿਆਜ਼ ਛਿਲਤੇ, ਤੜਕਾ ਲਵਾਤਾ ਮਾੜਾ ਮੋਟਾ। ਉੱਥੇ ਜਦੋਂ ਕੱਪੜੇ ਧੋਦੀ ਹੁੰਦੀ ਨਾ, ਉਹ ਮਸ਼ੀਨ ਦੇ ਕੋਲ ਖਲੋ ਕੇ ਪਵਾਂ 10 ਮਿੰਟ ਉਹਦੇ ਬਟਨ ਦਾ ਪਤਾ, ਬਟਨ ਕੱਟਦਾ, ਕੱਪੜੇ ਬਾਹਰ ਨਿਚੋੜ ਕੇ ਨਾਲ ਪਵਾਤੇ, ਕਰਦੇ ਨਿੱਕੇ ਨਿੱਕੇ ਕਿੰਨੇ ਕੰਮ ਆਉਂਦੇ। ਨਾਲੇ ਉਹਦੇ ਦਿਲ 'ਚ ਕਿੰਨਾ ਤੁਹਾਡੇ ਲਈ ਪਿਆਰ ਜਾਊਗਾ ਵੀ ਮੇਰੀ ਸੱਸ ਮਿਲੀ ਇੰਨਾ ਕੰਮ ਕਰ। ਨਾਲੇ ਤੁਹਾਡੇ, ਤੁਸੀਂ ਬਿਮਾਰ ਨਹੀਂ ਹੋ ਸਕਦੇ ਕੰਮ ਕਰਦੇ, ਤੁਹਾਨੂੰ ਦੱਸਦੇ ਆ, ਉਹਦਾ ਹੱਥ ਉਠਾਇਆ ਕਰੋ। ਇੱਥੇ ਵਿਹਲੇ ਬਹਿ ਵਾ ਕੀ ਕਰਦੇ ਤੁਸੀਂ ਸਾਰਾ ਦਿਨ? ਪਤਾ ਸਾਡੇ ਤਾਂ ਟਾਈਮ ਪਾਸ ਨਹੀਂ ਹੁੰਦਾ, ਆਧੀ ਹੋ ਗਈ, ਤੁਹਾਡਾ ਜਨਾਨੀਆਂ ਦਾ ਪਤਾ ਨਹੀਂ ਕਿੱਦਾਂ ਟਾਈਮ ਪਾਸ ਹੋ ਜਾਂਦਾ। ਕਮਾਲ ਆ, ਆ ਕਿਚਨ ਇੰਨੀ ਸਾਫ਼ ਕਿਵੇਂ ਪਈ ਪਈ ਆ, ਮੈਂ ਤਾਂ ਕੀਤੀ ਨਹੀਂ ਹੈਗੀ। ਸਬਜ਼ੀ ਨੂੰ ਵੀ ਤੜਕਾ ਲੱਗਿਆ ਹੋਇਆ, ਭਾਂਡੇ ਵੀ ਸਾਰੇ ਚੱਕੇ ਗਏ। ਚਾਹੇ ਕੁਛ ਵੀ ਕਹੀਏ, ਫੁੱਫੜ ਇਹਦਾ ਨਾ ਗੈਵੀ ਦਾ ਦਿਲ ਦਾ ਮਾੜਾ ਨਹੀਂ ਗਾ, ਉਹਨੇ 15-20 ਦਿਨਾਂ 'ਚ ਆਪਣਾ ਘਰ ਸੁਧਾਰਤਾ, ਨਾਲੇ ਘਰ 'ਚੋਂ ਕਲੇਸ਼ ਵੀ ਮੁਕਾਤਾ। ਸਹੀ ਕਹਿਣੀ ਹੈ ਬੇਬੇ, ਆਹ ਖੁਸ਼ੂ ਦੀ ਗੱਲ ਲਾ ਲਓ, ਕਦੇ ਇਹਨੇ ਪਾਣੀ ਦਾ ਗਲਾਸ ਚੱਕ ਕੇ ਨਹੀਂ ਸੀ ਪੀਤਾ, ਹੁਣ ਸਾਰਾ ਆਪਦਾ ਕੰਮ ਆਪ ਕਰਦਾ। ਤੂੰ ਖੁਸ਼ੂ ਦੀ ਗੱਲ ਕਰਦਾ ਆ, ਖੁਸ਼ੂ ਦਾ ਪਿਓ ਵੀ ਹੁਣ ਆਪੇ ਕੰਮ ਕਰਨ ਲੱਗ ਗਿਆ ਆਪਦਾ। ਮੈਨੂੰ 4 ਦਿਨ ਤਾਂ ਨਾ ਪਹਿਲਾਂ ਫੁੱਫੜ ਦੀ ਟੋਕਾ ਟਾਕੀ ਨਾ ਬੜੀ ਹੀ ਭੈੜੀ ਲੱਗੀ, ਪਰ ਹੁਣ ਮੈਨੂੰ ਉਹ ਚੰਗੇ ਲੱਗਣ ਲੱਗ ਗਏ ਨੇ। ਚੰਗਾ ਧੀਏ, ਕਿਆ ਸੁਣਿਓ, ਮਾਫ ਕਰੀ। ਫੁੱਫੜ ਜੀ, ਤੁਸੀਂ ਇਹ ਕੀ ਕਹੀ ਜਾਂਦੇ ਹੋ, ਤੁਸੀਂ ਤਾਂ ਮੇਰਾ ਘਰ ਹੀ ਸੁਧਾਰ ਕੇ ਰੱਖਤਾ, ਮੈਂ ਤਾਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁਲਾ ਸਕਦੀ। ਡਾਕਟਰ ਸਾਹਿਬ, ਇਹ ਤਾਂ ਮੈਨੂੰ ਪਤਾ ਹੈ ਕਿ ਮੇਰਾ ਮੋਤੀਏ ਦਾ ਆਪਰੇਸ਼ਨ ਹੋਇਆ, ਪਰ ਮੇਰੀ ਅੱਖਾਂ ਨਵੀਆਂ ਨਹੀਂ ਪਾਈਆਂ, ਪਰ ਪਲੀਜ਼ ਤੁਸੀਂ ਮੇਰੀ ਇੱਕ ਹੈਲਪ ਕਰਨੀ ਹੈ। ਮੇਰੀ ਧੀ ਆਪਣੇ ਸਹੁਰੇ ਘਰ ਬਹੁਤ ਦੁਖੀ ਹੈ, ਬਸ ਉਹਨਾਂ ਨੂੰ ਯਾਰ ਸਿੱਧਾ ਕਰ। ਮੈਂ ਫੁੱਫੜ ਹੈ ਯਾਰ, ਫੁੱਫੜ ਨੂੰ ਕੋਈ ਰੋਕ ਨਹੀਂ ਸਕਦਾ। ਮੇਰੇ ਫੁੱਫੜ ਵਰਗੇ ਵਧੀਆ ਰਿਸ਼ਤੇਦਾਰ ਤਾਂ ਵਿਰਲੇ ਹੀ ਰਹਿ ਗਏ ਹਨ, ਜਿਹੜੇ ਘਰ ਅਤੇ ਰਿਸ਼ਤਿਆਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਦੇ ਹਨ। ਨਹੀਂ ਤਾਂ ਅੱਜ ਕੱਲ੍ਹ ਜ਼ਿਆਦਾਤਰ ਰਿਸ਼ਤੇਦਾਰ ਤਾਂ ਘਰਾਂ ਅਤੇ ਰਿਸ਼ਤਿਆਂ ਵਿੱਚ ਫਰਕ ਪਵਾ ਕੇ ਤਮਾਸ਼ਾ ਹੀ ਦੇਖਦੇ ਹਨ। ਸੋ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਰਿਸ਼ਤੇਦਾਰ ਕਿਹੋ ਜਿਹੇ ਹਨ।